Students, Translation called lecture English here for the lesson Sparrows. It's written by K.A. Abbas. First video, I have translated the answers to many questions. Let us start part 2 of this lesson, and I will also discuss the remaining questions of your chapter. No one in the village, of course, understood or tried to understand the reasons for the strange transformation of the cheerful and kind young man into the beast that he had become. ਪਿੰਡ ਦੇ ਵਿੱਚ ਕੋਈ ਵੀ ਇਸ ਤਬਦੀਲੀ ਨੂੰ ਨਹੀਂ ਸਮਝਦਾ ਸੀ ਜਾਂ ਉਹਨਾਂ ਕਾਰਨਾਂ ਨੂੰ ਨਹੀਂ ਸਮਝਦਾ ਸੀ ਜਾਂ ਇਸ ਅਚਾਨਕ ਆਈ ਤਬਦੀਲੀ ਨੂੰ ਨਹੀਂ ਸੀ ਸਮਝਦਾ ਜਿਹੜੀ ਕਿ ਇੱਕ ਖੁਸ਼ ਰਹਿਣ ਵਾਲੇ ਅਤੇ ਦਿਆਲੂ ਨੌਜਵਾਨ ਦੇ ਵਿੱਚ ਆ ਗਈ ਸੀ. At first their attitude towards him was one of astonished hostility. ਪਹਿਲਾਂ ਉਹਨਾਂ ਦਾ ਬਿਹੇਵੀਅਰ ਉਸ ਦੇ ਪ੍ਰਤੀ ਇੱਕ ਹੈਰਾਨ ਕਰਨ ਵਾਲੀ ਦੁਸ਼ਮਣੀ ਵਾਲਾ ਸੀ. Later it changed to indifference mingled with fear. ਉਸ ਤੋਂ ਬਾਅਦ ਇਹ ਉਸ ਦੇ ਪ੍ਰਤੀ ਉਦਾਸੀਨ ਹੋ ਗਏ. ਡਰ ਅਤੇ ਉਦਾਸੀਨਤਾ. Indifference of understanding and sympathy he received none. ਸਮਝ ਦੇ ਵਿੱਚੋਂ ਹਮਦਰਦੀ ਦੋਨਾਂ ਵਿੱਚੋਂ ਉਹਨੂੰ ਕੁਝ ਵੀ ਨਾ ਮਿਲਿਆ. Shunned by everyone. Shun meaning ਦੂਰ ਰਹਿਣਾ, ਹਰ ਇੱਕ ਤੋਂ ਦੂਰ ਰਹਿ ਕੇ. with a bitterness ever gnawing at his heart. bitterness meaning ਕੜਤਨ ਵੱਧ ਹਮੇਸ਼ਾ ਉਸਦੇ ਦਿਲ ਨੂੰ ਕੱਟਦੀ ਰਹਿੰਦੀ. Khan sought consolation in the unquestioned authority over his wife which society allowed him. ਰਹੀਮ ਖਾਨ ਨੂੰ ਤਸੱਲੀ ਮਿਲ, ਉਸਨੂੰ ਕੋਈ ਪੁੱਛ ਨਹੀਂ ਸੀ ਸਕਦਾ ਉਹ ਅਧਿਕਾਰ ਜਿਹੜਾ ਕਿ ਆਪਣੀ ਪਤਨੀ ਉੱਪਰ ਵਰਤਦਾ ਸੀ, ਜਿਹੜਾ ਕਿ ਉਸਨੂੰ ਸੁਸਾਇਟੀ ਨੇ ਦਿੱਤਾ ਸੀ. For 30 years his wife had submitted to his persecution with the slave like docility. 30 ਸਾਲ ਤੱਕ ਉਸਦੀ ਪਤਨੀ ਅਧੀਨਤਾ ਨੂੰ ਸਵੀਕਾਰ ਕੀਤਾ ਗੁਲਾਮਾਂ ਦੀ ਤਰ੍ਹਾਂ. That is the badge of her tribe. ਜਿਹੜਾ ਕਿ ਉਸਦੀ ਟਰਾਈਬ ਦਾ, ਉਸਦੇ ਕਬੀਲੇ ਦਾ ਰਿਵਾਜ਼ ਸੀ ਜਾਂ ਉਸਦੇ ਕਬੀਲੇ ਵਾਲੇ ਜੋ ਕਰਦੇ ਸਨ. Lately indeed she had become so used. ਵਾਸਤਵ ਵਿੱਚ ਉਹਨੂੰ ਆਦਤ ਪੈ ਗਈ ਟੂ corporal chastisement. corporal meaning ਸਰੀਰਕ, chastise meaning punishment ਜਾਂ ਦੁੱਖ ਦੇ ਪ੍ਰਤੀ ਇੰਨੀ ਜ਼ਿਆਦਾ ਉਹ ਆਦੀ ਹੋ ਗਈ. unnatural if a whole week passed without a beating. ਕਿ ਜੇਕਰ ਇੱਕ ਹਫ਼ਤਾ ਉਸਦਾ ਬਿਨਾਂ ਕੁੱਟਮਾਰ ਤੋਂ ਨਿਕਲ ਜਾਂਦਾ ਤਾਂ ਉਸਨੂੰ ਇਹ ਅਜੀਬ ਲੱਗਦਾ. To Rahim Khan, beating his wife had become a part of his everyday existence. Rahim Khan ਵਾਸਤੇ ਆਪਣੀ ਪਤਨੀ ਨੂੰ ਮਾਰਨਾ ਉਸਦੀ ਰੋਜ਼ਾਨਾ ਹੋਣ ਦਾ ਹਿੱਸਾ ਬਣ ਗਿਆ ਸੀ. As sleep gathered round him, ਜਿਵੇਂ ਨੀਂਦ ਨੇ ਘੇਰਾ ਪਾਇਆ. His last thought was, ਉਸਦਾ ਅਖੀਰਲੀ ਸੋਚ ਇਹ ਸੀ, whether he would be able to enjoy life without having an opportunity. ਕਿ ਕੀ ਉਹ ਇਸ ਤਰ੍ਹਾਂ ਦਾ ਜੀਵਨ ਸਹਿਣ ਕਰ ਸਕੇਗਾ ਜੇ ਕਿ ਉਸਨੂੰ ਮੌਕਾ ਨਾ ਮਿਲਿਆ. Indulging in what had now become his second nature. ਉਸ ਮੌਕੇ ਦੇ ਬਿਨਾਂ ਜਿਹੜੀ ਕਿ ਉਸਦੀ ਹੁਣ ਸੈਕਿੰਡ ਨੇਚਰ ਬਣ ਚੁੱਕੀ ਸੀ. ਸੈਕਿੰਡ ਨੇਚਰ ਉਸਦੀ ਕੀ ਸੀ ਕਿ ਆਪਣੀ ਪਤਨੀ ਨੂੰ ਮਾਰਦਾ ਸੀ. It was perhaps the only moment when Rahim Khan had a feeling not exactly of affection for his wife. ਇਹੀ ਸਮਾਂ ਸੀ ਜਦੋਂ ਸ਼ਾਇਦ ਰਹੀਮ ਖਾਨ ਨੂੰ ਉਸਦੀ ਪਤਨੀ ਦੇ ਪ੍ਰਤੀ ਪਿਆਰ ਦੀ ਭਾਵਨਾ ਨਹੀਂ ਸੀ, ਬਟ ਆਫ ਲੋਨਲੀਨੈਸ ਵਿਦਆਊਟ ਹਰ. ਇਸੇ ਫੀਲਿੰਗ ਨੂੰ ਲੈ ਕੇ, ਸੈਕਿੰਡ ਨੇਚਰ ਵਾਲੀ ਫੀਲਿੰਗ ਨੂੰ ਲੈ ਕੇ ਹੀ ਉਸਨੂੰ ਉਸਦੇ ਬਿਨਾਂ ਇਕੱਲਾਪਨ ਮਹਿਸੂਸ ਹੁੰਦਾ ਸੀ. ਇਸ ਕਰਕੇ ਨੈਵਰ ਬਿਫੋਰ ਹੈਡ ਹੀ ਰਿਅਲਾਈਜ਼ਡ ਹਾਊ ਮਚ ਦ ਵੂਮਨ ਹੀ ਹੇਟਡ ਵਾਜ਼ ਅ ਪਾਰਟ ਆਫ ਹਿਸ ਲਾਈਫ. ਇਸ ਤੋਂ ਪਹਿਲਾਂ ਉਸਨੇ ਕਦੇ ਵੀ ਮਹਿਸੂਸ ਨਹੀਂ ਸੀ ਕੀਤਾ ਉਹਨੂੰ ਨਫ਼ਰਤ ਕਰਦਾ ਸੀ ਉਸਦੇ ਜੀਵਨ ਦਾ ਕਿੰਨਾ ਇੰਪੋਰਟੈਂਟ ਹਿੱਸਾ ਸੀ. ਇਟ ਵਾਜ਼ already late for noon and started the day by cursing his wife. ਜਦੋਂ ਉਹ ਉੱਠਿਆ ਤਾਂ ਇਹ ਲੇਟ ਫੋਰਨੂਨ ਸੀ, ਸ਼ਾਮ ਤੱਕ ਦਾ ਸਮਾਂ ਸੀ, ਅਤੇ ਉਸਨੇ ਆਪਣੀ ਪਤਨੀ ਨੂੰ ਸ਼ੁਰੂ ਕੀਤਾ. ਫਾਰ ਇਟ ਵਾਜ਼ ਸ਼ੀ ਹੂ ਯੂਜ਼ਡ ਟੂ ਵੇਕ ਹਿਮ ਅਪ ਅਰਲੀ ਮਾਰਨਿੰਗ. ਕਿਉਂਕਿ ਉਹੀ ਉਸਨੂੰ ਸਵੇਰੇ ਜਲਦੀ ਉਠਾਉਂਦੀ ਸੀ. ਬਟ ਹੀ ਵਾਜ਼ ਇਨ ਨੋ ਗ੍ਰੇਟ ਹਰੀ ਟੂਡੇ. ਪਰ ਅੱਜ ਉਸਨੂੰ ਕੋਈ ਜਲਦੀ ਨਹੀਂ ਸੀ. ਲੇਜ਼ਲੀ ਹੀ ਗੋਟ ਅਪ. ਲੇਜ਼ਲੀ ਮੀਨਿੰਗ ਸੁਸਤੀ ਨਾਲ ਉਹ ਉੱਠਿਆ. ਆਫਟਰ ਹਿਜ਼ ਅਬਲਿਊਸ਼ਨ ਮੀਨਿੰਗ ਇਸ਼ਨਾਨ ਕਰਨ ਤੋਂ ਬਾਅਦ. ਮੇਕ ਦਾ ਗੋਡਸ, ਉਸਨੇ ਆਪਣੀਆਂ ਬੱਕਰੀਆਂ ਨੂੰ ਦਾ ਦੁੱਧ ਜੋ ਹੈ. ਫਾਸਟ ਬ੍ਰੇਕਫਾਸਟ, ਨਾਸ਼ਤੇ ਲਈ. ਵਿਚ ਕੰਸੀਡਰਡ ਆਫ ਦ ਰਿਮੇਨਸ ਆਫ ਦ ਪ੍ਰੀਵੀਅਸ ਡੇਜ਼ ਚਪਾਤੀਜ਼. ਪ੍ਰੀਵੀਅਸ ਡੇ ਪਹਿਲਾ ਦਿਨ. ਸੋਕ ਇਨ ਦਾ ਫਰੈਸ਼ ਮਿਲਕ, ਜਿਹੜੀ ਕਿ ਉਹ ਤਾਜ਼ਾ ਦੁੱਧ ਦੇ ਵਿੱਚ ਭਿਉਂ ਕੇ ਖਾ ਲੈਂਦਾ. ਹੀ ਸੈਟ ਡਾਊਨ ਫਾਰ ਅ ਸਮੋਕ ਵਿਦ ਹਿਜ਼ ਬਿਲਵਡ ਹੁੱਕਾ ਬਿਸਾਈਡ ਮੀਨਿੰਗ ਜਿਹੜਾ ਉਹਦੇ ਕੋਲ ਪਿਆ ਸੀ. ਫਿਰ ਉਹ ਹੁੱਕਾ ਪੀਣ ਲਈ ਬੈਠ ਗਿਆ. ਨਾਓ ਦ ਹਟ ਵਾਜ਼ ਵਾਰਮ ਐਂਡ ਅਲਾਈਟ ਵਿਦ ਦ ਰੇਜ਼ ਆਫ ਦ ਸਨ ਸਟ੍ਰੀਮਿੰਗ ਇਨ ਥਰੂ ਦ ਓਪਨ ਵਿੰਡੋ. ਹੁਣ ਝੌਂਪੜੀ ਗਰਮ ਸੀ ਅਤੇ ਉਸ ਦੇ ਵਿੱਚ ਸੂਰਜ ਦੀਆਂ ਕਿਰਨਾਂ ਦੀ, ਰੇਜ਼ ਮੀਨਿੰਗ ਕਿਰਨਾਂ ਦੀ ਰੋਸ਼ਨੀ ਆ ਰਹੀ ਸੀ. ਸਟ੍ਰੀਮਿੰਗ ਜਿਹੜੀ ਅੰਦਰ ਆ ਰਹੀ ਸੀ ਖੁੱਲ੍ਹੀ ਹੋਈ ਖਿੜਕੀ ਦੇ ਵਿੱਚੋਂ. ਇਹਦੀ ਰੋਸ਼ਨੀ ਦੇ ਨਾਲ ਕੀ ਸੀ, ਦੇ ਰਿਵੀਲ ਸਮ ਕੋਵੈਬਸ ਐਂਡ
ਉਹਨਾਂ ਨੂੰ ਉਸਨੂੰ ਮੱਕੜੀ ਦੇ ਕੁਝ ਜਾਲੇ ਦਿਸੇ। ਹੈਵਿੰਗ ਆਲਰੇਡੀ ਡਿਸਾਈਡਡ ਟੂ ਐਬਸੈਂਟ ਹਿਮ ਫਰੋਮ ਹਿਜ਼ ਫੀਲਡਸ, ਉਸਨੇ ਪਹਿਲਾਂ ਹੀ ਨਿਰਣਾ ਕਰ ਲਿਆ ਸੀ ਕਿ ਉਹ ਖੇਤ ਨਹੀਂ ਜਾਏਗਾ। ਹੀ ਥਾਊਟ ਹੀ ਵੁੱਡ ਟਾਈ ਹਿਜ਼ ਹਟ, ਉਸਨੇ ਸੋਚਿਆ ਆਪਣੀ ਚੌਪੜੀ ਨੂੰ ਸਾਫ਼ ਕਰੇਗਾ। ਟਾਈਂਗ ਸਮ ਰੈਗਸ ਟੂ ਦ ਐਂਡ ਆਫ ਏ ਪੋਲ, ਇੱਕ ਲੰਬੇ ਪੋਲ ਦੇ ਨਾਲ ਉਸਨੇ ਕੁਝ ਕੱਪੜੇ ਬੰਨ ਲਏ। ਹੀ ਵਾਜ਼ ਅਬਾਊਟ ਟੂ ਰਿਮੂਵ ਦ ਕੌਬਵੈਬਸ ਵੈਨ ਹੀ ਸਾ ਨੈਸਟ ਇਨ ਦ ਥੈਚਡ ਰੂਫ, ਉਹ ਜਾਲਿਆਂ ਨੂੰ ਹਟਾਉਣ ਲੱਗਾ ਸੀ ਜਦੋਂ ਕਿ ਉਸਨੇ ਇੱਕ ਘਾਹ ਫੂਸ ਦੀ ਛੱਤ ਜਿਹੜੀ ਬਣੀ ਹੋਈ ਸੀ ਤੇ ਵਿੱਚ ਇੱਕ ਘੋਂਸਲਾ ਦੇਖਿਆ। ਟੂ ਸਪੈਰੋਜ਼ ਵਰ ਫਲਟਰਿੰਗ ਇਨ ਐਂਡ ਆਊਟ, ਦੋ ਚਿੜੀਆਂ ਅੰਦਰ ਬਾਹਰ ਜਾ ਰਹੀਆਂ ਸਨ। ਸਟਿੰਗ ਕੌਂਸਟੈਂਟਲੀ, ਟਵਿਟ ਹੁੰਦਾ ਆਵਾਜ਼ ਕਰਨਾ, ਚਹਿ ਚਹਾਉਣ ਦੀ ਲਗਾਤਾਰ ਉਹ ਆਵਾਜ਼ ਕਰ ਰਹੀਆਂ ਸਨ। ਹਿਜ਼ ਫਸਟ ਇੰਪਲਸ ਵਾਜ਼ ਟੂ ਰੇਕ ਦ ਨੈਸਟ ਵਿਦ ਵਨ ਸਟੋਕ ਆਫ ਹਿਜ਼ ਪੋਲ, ਪਹਿਲੀ ਉਸਦੀ ਇੱਛਾ ਸੀ ਕਿ ਆਪਣੇ ਪੋਲ ਦੇ ਨਾਲ ਘੋਂਸਲੇ ਨੂੰ ਤਬਾਹ ਕਰ। ਸਮਥਿੰਗ ਵਿਦ ਇਨ ਹਿਮ ਮੇਡ ਹਿਮ ਡਿਜ਼ਿਸਟ, ਪਰ ਉਸਦੇ ਅੰਦਰ ਕੁਝ ਭਾਵਨਾ ਸੀ ਜਿਸ ਨੇ ਇਸ ਨੂੰ ਅਜਿਹਾ ਕਰਨ ਤੋਂ ਰੋਕਿਆ। Throwing down the pole, pole ਸੁੱਟ ਕੇ he brought a stool and climbed up on it to get a better view of the sparrow's home, ਉਸਨੇ ਇੱਕ ਸਟੂਲ ਲਿਆ, ਇਸ ਦੇ ਉੱਪਰ ਚੜ੍ਹ ਕੇ ਉਸਨੇ ਸਪੈਰੋਜ਼ ਦੇ ਘਰ ਨੂੰ ਦੇਖਣਾ ਸ਼ੁਰੂ ਕਰ ਦਿੱਤਾ। ਟੂ ਲਿਟਲ ਫੀਜ਼ਰਲੈਸ ਮਾਈਟ ਆਫ ਰੈਡ ਫਲੈਸ਼, ਸਮੋਲ ਕ੍ਰੀਏਚਰਸ, ਛੋਟੇ ਅੱਖਾਂ ਤੋਂ ਛੋਟੇ ਛੋਟੇ ਪੰਛੀ, ਰੈਡ ਫਲੈਸ਼ ਸੀ ਜਿਨ੍ਹਾਂ ਦਾ ਲਾਲ ਰੰਗ ਦਾ ਫਲੈਸ਼ ਦਿਸ ਰਿਹਾ ਸੀ। ਬੇਬੀ ਸਪੈਰੋਜ਼, ਬੋਟ ਸੀ ਛੋਟੇ, ਹਾਰਲੀ ਜਿਹੜੇ ਇੱਕ ਦਿਨ ਦੇ ਸੀ, ਲੇ ਇਨਸਾਈਡ, ਉਹ ਅੰਦਰ ਲੇਟੇ ਹੋਏ ਸਨ। ਦੇ ਪੇਰੈਂਟਸ ਹੋਵਰਡ ਰਾਊਂਡ ਰਹੀਮ ਖਾਨਸ ਫੇਸ, ਜਦੋਂ ਕਿ ਉਹਦੇ ਪੈਰੈਂਟਸ ਹੋਵਰ ਰਾਊਂਡ ਮੀਨਿੰਗ ਮੰਡਰਾ ਰਹੇ ਸੀ ਰਹੀਮ ਖਾਨ ਦੇ ਚਿਹਰੇ ਦੇ ਆਲੇ ਦੁਆਲੇ। ਸਕਰੀਮ ਥ੍ਰੈਟਨਿੰਗਲੀ, ਸਕਰੀਮ ਮੀਨਿੰਗ ਚੀਕ ਰਹੇ ਸਨ ਜਿਹੜੇ ਕਿ ਧਮਕੀ ਭਰੇ ਲਹਿਜੇ ਵਿੱਚ। ਹੀ ਬੀਅਰਲੀ ਹੈਡ ਅ ਗਲਿੰਪਸ ਆਫ ਦ ਇਨਸਾਈਡ ਆਫ ਦ ਨੈਸਟ ਵੈਨ ਦ ਮਦਰ ਸਪੈਰੋ ਅਟੈਕਡ ਹਿਮ, ਦੇਖਿਆ ਹੀ ਸੀ ਜਦੋਂ ਕਿ ਮਦਰ ਸਪੈਰੋ ਨੇ ਮਾਦਾ ਦੇ ਉੱਪਰ ਹਮਲਾ ਕਰ ਦਿੱਤਾ। ਓ ਡੈਮ ਯੂ ਵਿਕਸਨ, ਉਸਨੇ ਗਾਲ ਕੱਢੀ ਉਸ ਨੂੰ ਬਦਮਿਜਾਜ ਵਿਕਸਨ, ਲੂੰਬੜੀ। ਯੂ ਮਸਟ ਹੈਵ ਪਲਕਡ ਆਊਟ ਮਾਈ ਆਈ, ਕਿ ਤੂੰ ਮੇਰੀ ਅੱਖ ਕੱਢ ਦੇਣੀ ਸੀ। ਐਕਸਕਲੇਮ ਰਹੀਮ ਖਾਨ, ਰਹੀਮ ਖਾਨ ਨੇ ਦੱਸਿਆ। ਵਿਦ ਕਰੈਕਟਰਿਸਟਿਕਸ ਹੋਲੋ ਲਾਫ, ਉਸਨੇ ਕਰੈਕਟਰਿਸਟਿਕ ਜਿਹੜੀ ਉਹਦੀ ਵਿਸ਼ੇਸ਼ਤਾ ਸੀ ਕਿ ਉੱਚੀ ਉੱਚੀ ਹੱਸਦਾ ਸੀ, ਖੋਖਲੇ ਹਾਸੇ ਦੇ ਨਾਲ। ਐਂਡ ਕਲਾਈਮ ਡਾਊਨ ਫਰੋਮ ਹਿਜ਼ ਪਰਚ, ਉਸਦੇ ਆਲਣੇ ਵਿੱਚੋਂ ਉਸਨੇ ਹੇਠਾਂ ਉਤਾਰ ਦਿੱਤਾ। He was strongly amused by the little bird's heroic efforts to save her home and children, ਉਸਨੇ ਉਸਨੂੰ ਆਲਣੇ ਵਿੱਚੋਂ ਉਤਾਰਿਆ। ਉਹ ਬੜਾ ਖੁਸ਼ ਹੋਇਆ, ਅਮਿਊਜ਼ ਹੋਇਆ ਛੋਟੇ ਪੰਛੀ ਦੇ ਕਾਰਨਾਮੇ ਤੋਂ ਕਿ ਉਹ ਆਪਣੇ ਘਰ ਅਤੇ ਬੱਚਿਆਂ ਨੂੰ ਕਿਸ ਤਰ੍ਹਾਂ ਬਚਾ ਰਿਹਾ ਸੀ। ਦ ਸਪੈਰੋ ਨੇ ਸਫਰਡ ਨੋ ਹਾਰਮ ਦੈਟ ਡੇ ਐਂਡ ਪੀਸ ਰਾਈ ਇਨ ਦ ਰਹੀਮ ਖਾਨਸ ਹੈਟ, ਉਸ ਦਿਨ ਰਹੀਮ ਖਾਨ ਨੇ ਸਪੈਰੋ ਦੇ ਨੈਸਟ ਨੂੰ ਕੋਈ ਨੁਕਸਾਨ ਨਾ ਪਹੁੰਚਾਇਆ ਅਤੇ ਉਸਦੀ ਝੌਂਪੜੀ ਦੇ ਵਿੱਚ ਸ਼ਾਂਤੀ ਸੀ। 12th question from their book, something made Rahim Khan desist from wrecking the sparrow's nest. What do you think? What influence did the nest have on him? It was the bird's heroic effort that impressed him, completely transformed his thought, so he made no harm to their nest. Next day he resumed his daily work. ਅਗਲੇ ਦਿਨ ਉਸਨੇ ਆਪਣੇ ਦਿਨ ਦਾ ਕੰਮ। Still no one talked to him in the village, ਕਿਉਂਕਿ ਪਿੰਡ ਵਿੱਚ ਕੋਈ ਉਸ ਨਾਲ ਗੱਲ ਨਹੀਂ ਸੀ ਕਰਦਾ। From morning till late in the afternoon he would toil in the field. ਸਵੇਰ ਤੋਂ ਸ਼ਾਮ ਤੱਕ ਉਹ ਖੇਤਾਂ ਵਿੱਚ ਕੰਮ ਕਰਦਾ। Plowing the furrow and watering the crops, ਉਹ ਹਲ ਚਲਾਉਂਦਾ ਅਤੇ ਖੇਤਾਂ ਨੂੰ ਫਸਲਾਂ ਨੂੰ ਪਾਣੀ ਦਿੰਦਾ। But he returned home before sunset, ਪਰ ਉਹ ਘਰ ਸੂਰਜ ਛੁਪਣ ਤੋਂ ਪਹਿਲਾਂ ਆ ਗਿਆ। ਦੈਨ ਹੀ ਵੁੱਡ ਲਾਈ ਔਨ ਹਿਜ਼ ਕੋਟ, ਫਿਰ ਉਹ ਆਪਣੇ ਮੰਜੀ ਉੱਪਰ ਪੈ ਜਾਂਦਾ। ਸਮੋਕਿੰਗ ਹਿਜ਼ ਹੁੱਕਾ ਪੀਂਦਾ। ਐਂਡ ਵਾਚਿੰਗ ਵਿਦ ਲਾਈਵਲੀ ਇੰਟਰਸਟ ਇਨ ਦਾ ਐਂਟੀਕਸ ਆਫ ਦਾ ਸਪੈਰੋ ਫੈਮਿਲੀ, ਅਤੇ ਉਹ ਕੀ ਹੈ ਬੜੇ ਇੰਟਰਸਟ ਦੇ ਨਾਲ ਚਿੜੀਆਂ ਦੇ ਖੁਸ਼ ਰੱਖਣ ਕੰਮ ਨੂੰ ਦੇਖਦਾ। ਦ ਟੂ ਲਿਟਲ ਵਨਸ ਹੈਡ ਨਾਓ ਗਰੋਨ ਇਨਟੂ ਫਾਈਨ ਯੰਗ ਬਰਡਸ, ਦੋਨੋਂ ਛੋਟੇ ਪੰਛੀ ਹੁਣ ਯੰਗ ਹੋ ਗਏ ਸਨ। ਐਂਡ ਕਾਲਡ ਦੈਮ ਨੂਰੂ ਐਂਡ ਬੰਦੂ, ਉਹਨਾਂ ਨੂਰੂ ਅਤੇ ਬੰਦੂ ਕਹਿੰਦਾ। ਆਫਟਰ ਹਿਜ਼ ਲੋਸਟ ਸਨਸ whom he had not seen for several years, ਇਸ ਨੂੰ ਉਸਨੇ ਕਈ ਸਾਲਾਂ ਤੋਂ ਨਹੀਂ ਦੇਖਿਆ ਸੀ। ਦ 4 sparrows were his only friends in the world, 4 ਚਿੜੀਆਂ ਹੀ ਉਸਦੇ ਮਿੱਤਰ ਸਨ ਸਾਰੀ ਦੁਨੀਆ ਵਿੱਚ। ਹਿਜ਼ ਨੇਬਰਸ were still frightened of him, ਉਸਦੇ ਗੁਆਂਢੀ ਅਜੇ ਵੀ ਉਸ ਤੋਂ ਡਰਦੇ। ਰਿਗਾਰਡ ਹਿਜ਼ ਰੀਸੈਂਟ ਪੀਸਫੁਲ ਬਿਹੇਵੀਅਰ ਵਿਦ ਸਸਪੀਸ਼ਨ, ਅਤੇ ਜਿਹੜਾ ਹੁਣ ਉਸਦਾ ਸ਼ਾਂਤਮਈ ਵਤੀਰਾ ਸੀ ਉਸਨੂੰ ਉਹ ਸਸਪੀਸ਼ਨ ਨਾਲ, ਸ਼ੱਕ ਨਾਲ ਦੇਖਦੇ। They were genuinely astonished that for some time no one had seen him beating his bullocks, ਹੁਣ ਉਹ ਦੇਖਦੇ ਔਰ ਅਤੇ ਹੈਰਾਨ ਹੁੰਦੇ ਕਿ ਹੁਣ ਕਿਸੇ ਨੇ ਵੀ ਉਸਨੇ ਆਪਣੇ ਬਲਦਾਂ ਨੂੰ ਕੁੱਟਦਿਆਂ ਹੋਇਆਂ ਨਹੀਂ ਦੇਖਿਆ ਸੀ। ਨਾਥੂ ਐਂਡ ਸ਼ਿਡੂ ਦੈਮਸੈਲਵਸ ਵਰ ਹੈਪੀ, ਇਹ ਉਹਦੇ ਬਲਦਾਂ ਦੇ ਨਾਮ ਹੈ, ਉਹ ਵੀ ਖੁਸ਼ ਸਨ। ਐਂਡ
ਬਰੂਜ਼ ਬੋਡੀਜ਼ ਹੈਡ ਆਲਮੋਸਟ ਹੀਲਡ, ਅਤੇ ਜਿਹੜੀਆਂ ਉਸਦੇ ਬੋਡੀਜ਼ ਉਹਨਾਂ ਦੀਆਂ ਖਰੋਚ ਆਈ ਹੋਈ ਸੀ, ਸਾਰਿਆਂ ਉੱਪਰ ਨਿਸ਼ਾਨ ਪਏ ਸੀ ਸੱਟਾਂ ਦੇ ਬਲਦਾਂ ਦੀਆਂ, ਤੇ ਉਹ ਵੀ ਹੁਣ ਤੱਕ ਹੀਲ ਹੋ ਚੁੱਕੀਆਂ ਸਨ, ਭਰ ਚੁੱਕੀ ਸਨ। ਵਨ ਮਾਨਸੂਨ ਈਵਨਿੰਗ, ਇੱਕ ਸ਼ਾਮ, ਵੈਨ ਦ ਸਕਾਈ ਵਾਜ਼ ਓਵਰਕਾਸਟ ਵਿਥ ਥ੍ਰੈਟਨਿੰਗ ਕਲਾਉਡਸ, ਜਦੋਂ ਮਾਨਸੂਨ ਵਾਲੇ ਦਿਨਾਂ ਵਿੱਚ ਅਸਮਾਨ ਦੇ ਉੱਪਰ ਬੱਦਲ ਛਾਏ ਹੋਏ ਸਨ। ਰਹੀਮ ਖਾਨ ਰਿਟਰਨ ਫਰੋਮ ਦ ਫੀਲਡਸ ਅ ਲਿਟਲ ਅਰਲੀਅਰ ਦੈਨ ਯੂਜ਼ਲ, ਆਮ ਨਾਲੋਂ ਪਹਿਲਾਂ ਰਹੀਮ ਖਾਨ ਵਾਪਸ ਆ ਗਿਆ। ਹੀ ਫਾਊਂਡ ਅ ਗਰੁੱਪ ਆਫ ਚਿਲਡਰਨ ਪਲੇਇੰਗ ਇਨ ਦ ਰੋਡ, ਉਸਨੇ ਦੇਖਿਆ ਸੜਕ 'ਤੇ ਕੁਝ ਬੱਚੇ ਖੇਲ ਰਹੇ ਸਨ। ਦੇ ਰੈਨ ਅਵੇ ਐਜ਼ ਦੇ ਸੌ ਹਿਮ, ਜਿਵੇਂ ਉਹਨਾਂ ਨੇ ਉਹਨੂੰ ਦੇਖਿਆ ਦੌੜ ਗਏ। ਐਂਡ ਈਵਨ ਲੈਫਟ ਦੇਅਰ ਸ਼ੂਜ਼ ਬਿਹਾਈਂਡ ਇਨ ਦੇਅਰ ਹੇਸਟ ਮੀਨਿੰਗ ਜਲਦੀ ਵਿੱਚ ਆਪਣੇ ਸ਼ੂਜ਼ ਵੀ ਜੁੱਤੀ ਛੱਡ ਗਏ। ਵੇਨ ਡਿਡ ਰਹੀਮ ਖਾਨ ਸ਼ਾਊਟ, ਅਸਫਲ ਹੀ ਰਹੀਮ ਖਾਨ ਚਿਲਾਇਆ। ਵਾਈ ਆਰ ਯੂ ਰਨਿੰਗ ਅਵੇ, ਤੁਸੀਂ ਕਿਉਂ ਦੌੜਦੇ ਹੋ? ਆਈ ਐਮ ਨਾਟ ਗੋਇੰਗ ਟੂ ਬੀਟ ਯੂ, ਮੈਂ ਤੁਹਾਨੂੰ ਕੁੱਟਣ ਨਹੀਂ ਲੱਗਾ। ਮੀਨ ਵਾਈਲ ਇਟ ਹੈਡ ਸਟਾਰਟ ਡ੍ਰਿਜ਼ਲਿੰਗ, ਫਿਰ ਉਸ ਤੋਂ ਬਾਅਦ ਬੂੰਦਾਬਾਂਦੀ ਹੋਣ ਲੱਗੀ। ਐਂਡ ਹੀ ਹਰੀ ਟੁਵਾਰਡਸ ਟੂ ਟਾਈ ਅਪ ਦ ਬੁਲਕਸ ਬਿਫੋਰ ਦ ਬਿਗ ਡਾਊਨਪੋਰ ਕੇਮ, ਅਤੇ ਉਹ ਜਲਦੀ ਨਾਲ ਬਲਦਾਂ ਨੂੰ ਬੰਨ੍ਹਣ ਲਈ ਚਲਾ ਗਿਆ। ਡਾਊਨਪੋਰ ਮੀਨ ਵਾਛੜ, ਕਿ ਇਸ ਤੋਂ ਜ਼ਿਆਦਾ ਬਹੁਤ ਜ਼ਿਆਦਾ ਵਾਛੜ ਜਾਂ ਐਂਟਰਿੰਗ ਇਸ ਐਟ ਰਹੀਮ ਖਾਨ ਲਾਈਟਨ ਦ ਅਰਦਨਵੇਅਰ, ਆਪਣੀ ਵਿੱਚ ਦਾਖਲ ਹੋਣ 'ਤੇ ਰਹੀਮ ਖਾਨ ਨੇ ਮਿੱਟੀ ਦਾ ਦੀਵਾ ਜਗਾਇਆ। ਐਂਡ ਪਲੇਸ ਸਮ ਕ੍ਰਮਸ ਆਫ ਬ੍ਰੈਡ ਫਾਰ ਦ ਸਪੈਰੋਜ਼ ਬਿਫੋਰ ਹੀ ਪ੍ਰਪੇਅਰਡ ਹਿਜ਼ ਓਨ ਡਿਨਰ, ਅਤੇ ਉਹਨੇ ਚਿੜੀਆਂ ਦੇ ਲਈ ਕੁਝ ਰੋਟੀ ਦੇ ਟੁਕੜੇ ਰੱਖੇ ਇਸ ਤੋਂ ਪਹਿਲਾਂ ਕਿ ਉਹ ਰਾਤ ਦਾ ਖਾਣਾ ਦਾ। ਉਹ ਨੂਰੂ, ਉਹ ਬੰਦੂ, ਹੀ ਸ਼ਾਊਟਡ, ਉਹ ਚਲਾਇਆ ਨੂਰੂ ਐਂਡ ਬੰਦੂ। ਹੀ ਬਟ ਦ ਸਪੈਰੋਜ਼ ਡਿਡ ਨਾਟ ਕਮ ਆਊਟ, ਪਰ ਚਿੜੀਆਂ ਬਾਹਰ ਨਾ ਆਈਆਂ। ਨੈਕਸ਼ੀਅਸ ਟੂ ਫਾਈਂਡ ਆਊਟ ਵਾਟ ਹੈਡ ਹੈਪਨ ਟੂ ਹਿਜ਼ ਫਰੈਂਡਸ, ਉਹ ਕੀ ਕਾਲਾ ਹੋ ਗਿਆ ਕਿ ਉਸਦੇ ਦੋਸਤਾਂ ਨੂੰ ਕੀ ਹੋਇਆ। To say how Rahim Khan felt when the group of children ran away from him, felt unhappy when the group of children ran away from him. Anxious to find out what had happened to his friends, ਉਹ ਚਿੰਤਤ ਹੋ ਗਿਆ ਕਿ ਉਸਦੇ ਦੋਸਤਾਂ ਨੂੰ ਕੀ ਹੋਇਆ ਹੈ। ਹੀ peered into ਦੇਖਣਾ, he peered into the nest, ਉਸਨੇ ਨੈਸਟ ਦੇ ਅੰਦਰ ਦੇਖਿਆ। ਐਂਡ ਸਿਟਿੰਗ ਹਰਡਲਡ ਅਪ, ਉਸਨੇ ਦੇਖਿਆ ਕਿ ਉਹ ਕੋਰਲੇਟ ਮੀਨਿੰਗ 4 ਲੋਕਾਂ ਦਾ ਗਰੁੱਪ, ਕੋਰਲੇਟ ਸਕੇਅਰਡ, ਡਰੇ ਹੋਏ ਬੈਠੇ ਸੀ ਉਹ ਚਾਰੇ। ਐਂਡ ਸਿਟਿੰਗ ਹਡਲ ਅਪ ਵਿਦ ਇਨ ਦੀਅਰ ਫੈਦਰਸ, ਅਤੇ ਹਡਲ ਅਪ ਮੀਨਿੰਗ ਇਕੱਠੇ ਹੋ ਕੇ ਬੈਠੇ ਸੀ ਆਪਣੇ ਪੰਖਾਂ ਨੂੰ ਇਕੱਠਾ ਕਰਕੇ। ਐਟ ਦ ਵੈਰੀ ਸਪੋਟ ਵੇਅਰ ਦ ਨੈਸਟ ਲੇ, ਉਹ ਜਗ੍ਹਾ ਜਿੱਥੇ ਕਿ ਆਲਣਾ ਸੀ। ਦ ਰੂਫ ਵਾਜ਼ ਲੀਕਿੰਗ, ਛੱਤ ਉੱਥੋਂ ਪਾਣੀ ਲੀਕ ਕਰ ਰਿਹਾ ਸੀ। ਰਹੀਮ ਖਾਨ ਟੁਕ ਅ ਲੈਡਰ, ਰਹੀਮ ਖਾਨ ਨੇ ਪੌੜੀ ਲਈ। ਐਂਡ ਵੈਂਟ ਆਊਟ ਇਨ ਦ ਪੋਰਿੰਗ ਰੇਨ, ਅਤੇ ਤੇਜ਼ ਬਾਰਿਸ਼ ਦੇ ਵਿੱਚ ਬਾਹਰ ਚਲਾ ਗਿਆ। ਟੂ ਰਿਪੇਅਰ ਦ ਡੈਮੇਜ, ਉਸ ਨੁਕਸਾਨ ਨੂੰ ਪੂਰਾ ਕਰਨ ਲਈ। ਬਾਈ ਦ ਟਾਈਮ ਦ ਜੌਬ ਵਾਜ਼ ਸੈਟਿਸਫੈਕਟਰੀ ਡਨ, ਜਦੋਂ ਤੱਕ ਕਿ ਵਾਜ਼ ਥੋਰੋਲੀ ਡਰੈਂਚਡ, ਉਹ ਪੂਰੀ ਤਰ੍ਹਾਂ ਭਿੱਜ ਚੁੱਕਾ ਸੀ। ਥੋਰੋਲੀ ਮੀਨਿੰਗ ਪੂਰੀ ਤਰ੍ਹਾਂ ਚੁੱਕਾ ਸੀ। ਐਜ਼ ਹੀ ਸੈਟ ਔਨ ਦ ਕੋਟ, ਜਦੋਂ ਵੀ ਮੰਜੇ ਦੇ ਉੱਪਰ ਬੈਠਿਆ। ਰਹੀਮ ਖਾਨ ਸਨੀਜ਼, ਰਹੀਮ ਖਾਨ ਨੂੰ ਚਿੱਕਾਂ ਲੱਗ ਗਈਆਂ। ਬਟ ਹੀ ਡਿਡ ਨਾਟ ਹੀਡ ਦ ਵਾਰਨਿੰਗ ਐਂਡ ਵੈਂਟ ਟੂ ਸਲੀਪ, ਪਰ ਉਸਨੇ ਇਸ ਵਾਰਨਿੰਗ ਨੂੰ ਨਹੀਂ ਸਮਝਿਆ ਅਤੇ ਸੌਣ ਲਈ ਚਲਾ ਗਿਆ। ਨੈਕਸਟ ਮਾਰਨਿੰਗ ਹੀ ਅਵੋਕ ਵਿਦ ਅ ਹਾਈ ਫੀਵਰ, ਅਗਲੇ ਦਿਨ ਉਸਨੂੰ ਬਹੁਤ ਤੇਜ਼ ਬੁਖਾਰ ਹੋ ਗਿਆ। When the villagers did not see him going to the fields for several days, ਜਦੋਂ ਪਿੰਡ ਦੇ ਲੋਕਾਂ ਨੇ ਦੇਖਿਆ ਕਿ ਉਹ ਕਈ ਦਿਨਾਂ ਤੋਂ ਖੇਤਾਂ ਨੂੰ ਨਹੀਂ ਜਾ ਰਿਹਾ। they grew anxious, ਸੋ ਚਿੰਤਤ ਹੋਏ। and to see what the matter was, ਅਤੇ ਦੇਖਣ ਆਏ ਕਿ ਕੀ ਗੱਲ ਹੈ। through a crack in the door, ਦਰਵਾਜ਼ੇ ਦੀ ਇੱਕ ਚੀਥ ਦੇ ਵਿੱਚੋਂ ਜਾਂ ਵਿਰਲ ਦੇ ਵਿੱਚੋਂ। they saw him lying on the cot talking to himself, ਉਸਨਾਂ ਨੇ ਦੇਖਿਆ ਕਿ ਆਪਣੇ ਆਪ ਨਾਲ ਗੱਲਾਂ ਕਰ ਰਿਹਾ। ਉਹ ਬੰਦੂ, ਉਹ ਨੂਰੂ। who will feed you when I am gone, ਉਹ ਕਹਿ ਰਿਹਾ ਸੀ ਕਿ ਨੂਰੂ, ਬੰਦੂ, ਤੁਹਾਨੂੰ ਕੌਣ ਭੋਜਨ ਦੇਗਾ ਜਦੋਂ ਮੈਂ ਚਲਾ ਗਿਆ। the peasants shook their heads sympathetically, ਹੁਣ ਬਾਕੀ ਕਿਸਾਨਾਂ ਨੇ ਹਮਦਰਦੀ ਨਾਲ ਸਿਰ ਹਿਲਾਏ। poor fellow, they said, he has gone mad, ਉਹਨਾਂ ਨੇ ਕਿਹਾ ਕਿ ਉਹ ਪਾਗਲ ਹੋ ਗਿਆ ਹੈ। we will send for his wife to look after him, ਅਸੀਂ ਉਸਦੀ ਪਤਨੀ ਨੂੰ ਸੁਨੇਹਾ ਭੇਜਾਂਗੇ ਕਿ ਉਸਦਾ ਧਿਆਨ ਰੱਖ। how did Rahim and what was his only worry even during the last moments of life? The roof just above the sparrow's nest was leaking and was thoroughly drenched, and at the last moment of his life he was only worried about sparrows. His only worry was who would feed them. Morning when Rahim Khan's wife, anxious and weeping, ਅਗਲੇ ਦਿਨ ਰਹੀਮ ਖਾਨ ਦੀ ਪਤਨੀ ਆਪਣੇ ਪੁੱਤਰਾਂ ਨਾਲ ਰੋਂਦੀ ਹੋਈ। ਅ ਗਰੁੱਪ ਆਫ ਨੇਬਰਸ ਕਲੈਕਟਡ ਇਨ ਸਿੰਪਥੀ, ਕੁਝ ਪਿੰਡ ਦੇ ਗੁਆਂਢੀਆਂ ਦਾ ਗਰੁੱਪ ਹਮਦਰਦੀ ਨਾਲ ਇਕੱਠਾ ਹੋ ਗਿਆ। ਦ ਡੋਰ ਵਾਜ਼ ਲੌਕ ਫਰੋਮ ਦ ਇਨਸਾਈਡ, ਅੰਦਰੋਂ ਦਰਵਾਜ਼ਾ ਬੰਦ ਸੀ। ਐਂਡ ਇਨ ਸਪਾਈਟ ਆਫ ਲਾਊਡ ਨੋਕਿੰਗ ਨੋ ਵਨ ਓਪਨਡ ਇਟ, ਅਤੇ ਖੜਕਾਉਣ ਦੇ ਬਾਵਜੂਦ ਕਿਸੇ ਨੇ ਇਸ ਨੂੰ ਵੈਨ ਦੇ ਬ੍ਰੋਕ ਦੇਅਰ ਵੇ ਇਨ, ਜਦੋਂ ਉਹ
इसनों तोड़ के अंदर गए। दे फाउंड द लार्ज चैंपियन फेम ऑफ रहीम खान, उन्होंने रहीम खान का वड्डा चेहरा देखा। लाइंग इन द ब्रूडिंग साइलेंस ऑफ द रूम, ब्रूडिंग मीनिंग ध्यान विच, ਜਿਹੜੇ कि कमरे ਦੇ ध्यान विच मगन सी। ब्रोकन ओनली बाय द फ्लटरिंग ऑफ 4 स्पैरोज, जिसनों के 4 चिड़ियाँ दी जिसाक ने ही तोड़िया। एंड स्टेप टू क्वेश्चन नंबर 14, the 15th question of your book. Why does Rahim Khan's behavior towards the sparrow show about his own? That he shows that he was not bad at heart. Only the society made him hard-hearted, because the society ill-treated him, and the result was that he turned into hard-hearted beast. Friends keep vigil over the body of a dear one who kept vigil over the body of ਰਹੀਮ ਖਾਨ। ਖਾਨ ਦੇ ਕੋਲ ਤੁਸੀਂ ਜਾਣਦੇ ਹੋ ਕਿ ਸਟੋਰੀ ਦੇ ਐਂਡ ਤੱਕ ਕੋਈ ਨਹੀਂ ਸੀ, ਕਿਸ ਨੇ ਉਸ ਦੀ ਬੋਡੀ ਦੀ ਨਿਗਰਾਨੀ ਕੀਤੀ, ਕੈਪਟਵਾਈਜ਼ਰ ਨਿਗਰਾਨੀ ਕਰਨਾ। ਆਊਟ ਆਫ ਐਜ਼ ਫਾਰ ਦ ਲੌਂਗ ਕੁਐਸਚਨਸ ਆਰ ਕੰਸਰਨ, with the help of that you know that he was a kind-hearted person, but it was the customs of the society and the behavior of the people, behavior of the society that turned him into a bad man. This question is important first and third question of this chapter. The second question is asked how he was known to be cruel and heartless. Briefly trace the incidents and you may combine these 2 questions. And thanks. And next students, I hope my efforts will help you in your easy studies, and it will help you in understanding the chapter and how to write objective type questions. While listening the audio, you have to write down important topics from the chapter in your notebooks, so that while you may be confident in your offline tests also. And best wishes to